बिस्मिल्लाह रहमान रहीम, अस्सलाम वालेकुम नाज़रीन। मैं तुसानी होस्ट मैविश जी, तुसानी अपने प्रोग्राम डिस्ट्रिक्ट डायरी नाल नाज़रीन हमेशा मसले मसाइल डिस्कस होने, लोगों की आवाज़ बढ़ने की कोशिश की जानी है। लेकिन आज डिस्ट्रिक्ट डायरी में थोड़ी जी तब्दीली करने की कोशिश की, खिता पोठोहार के जिले रिप्रजेंट करने की गल आनी है, तो वाकई असने चेहरे पर एक खुशी नज़र आनी है, क्योंकि असा ताल्लुक खिता पोठोहार ने बहुत सोहणिया सोहणिया इलाकों नाल है। नाज़रीन अज तुसां की एक ऐसा इलाका तक आसा जिसकी वाकई मौजूदा हुकूमत भी इग्नोर किए, नुमाइंदगान भी इग्नोर किए, क्या वजह है, इस उपर क्यों नहीं तवज्जो दी गई कि इस इलाके अगर इस तारीख की अगर फरोलिया जाए तो इतने अहम शख्सियात इतों गुजरियां, इतें रही, इतों तालीम हासिल की ने, लेकिन इस उपर तवज्जो क्यों नहीं दी गई, इस पिछे भी कोई ना कोई वजह जरूर हो सी। अज खिता पोठोहार ना एक इलाका हरनाल हरियाल ने नाँ नाल मशहूर है, उत्थे तुसां की जोलसा और उत्थे दी तारीख ने हवाले नाल जानने की कोशिश कर सा। अज असानी डिस्ट्रिक्ट डायरी विच एक मेहमान भी असा साथ दे सन, जिहड़े खिता पोठोहार ने इस इलाके की तारीख उपर रोशनी पा सन और बहुत सारी मालूमात तुसां तक पहुँचाने की अज कोशिश कर सा। ये सारा कुछ तकड़े और सुनने वास्ते हमेशा नी तरह तुसां देना असा साथ। खिता पोठोहार ना बड़ा अहम इलाका जिसका ना हरनाल हरियाल जड़ा मंदरा रोड तू कि निकल है चकवाल रोड ने दरम्यान वाक़ है, इतनी भी अहमियत ने हवाले तू अज असा जान सा। असा ना अज साथ देसन डिस्ट्रिक्ट डायरी विच पाकिस्तान हैरिटेज क्लब ने प्रेसिडेंट शाहिद शबीर, उन्होंने को पूछ सा कि इस हवाले नाल कितना की जानने और इसकी तारीखी अहमियत क्या है। जी अस्सलाम वालेकुम। वालेकुम अस्सलाम। बहुत शुक्रिया शाहिद शबीर साहब, तुस अपना कीमती वक्त असा की दिता। जिस तरह खिता पोठोहार की गल करिए, तो खिता पोठोहार की खूबसूरती नाल तो बहुत सारे लोग वाकफियत रखने, लेकिन इसी तारीख ने हवाले नाल असा यूथ की स्पेशली गल की जाए तो बहुत घट जड़ा इसनी अहमियत ने हवाले नाल जानने। के समझने हो पंजाब की तकसीम में खिता पोठोहार ना कितना की किरदार है? मैं कहूँगा कि पहली गल तो है कि मैं पोठोहार ना बिलोंग नहीं करता, लेकिन मैं खिता पोठोहार की तारीख नाल मैं इन्ना क प्यार है जितना कि एक पाकिस्तानी नूं पूरे पाकिस्तान नाल होना चाहिए। हालांकि बेसिकली मैं लाहौर तो पैदा होया वहाँ और 17 साल हो गए ने मैं इतना खिता पोठोहार आए, लेकिन मैं इस पोठोहारी ने इतनी ज़्यादा इज्जत मिली है, इतना माण मिले, पूरी दुनिया दे विच मैं इसकी जाके चर्चा की है। मैं कहाँगा कि मैं मेरी जितनी भी पहचान है खिता पोठोहार की वजह नाल हुई है। इस गल मैं बहुत अच्छा लगा कि क्यों ना मैं जिस तरह के टीवी की टीम जी है चपे चपे तो जाके पोठोहारनी जी है हिस्ट्री है या तवारीख है या कल्चर एंड हैरीटेज है उसके उत्ते गलबात करने ने, तो मैं क्या किया ना मैं खुद आपू निकला और मैं खिता पोठोहार ने जाके तो एक एक चीज़ जी उस कवर करा। जो मैं निकलिया 4 साल पहले तो मैं कहना वा कि अमेजिंग खिता पोठोहार की तवारीख इन्नी पुरानी निकली है, अगर तुम देखो गैजेटियर चुक के देखो तो 55,000 साल पहले जो इंसान ने रहना बहना शुरू किया तो सवां वैली सिविलाइजेशन का जिक्र आता है। अगर तुम कायदे आज़म यूनिवर्सिटी के रिसर्च पेपर्स देखो तो मैं कहूँगा कि कोई नो डाउट कि सानू इन्नी ज़्यादा इन्फॉर्मेशन मिलती है इस चीज़ के मुतलिक कि अमेजिंग। उस तो बाद ही मेरा सफ़र शुरू हुंदा और मैं देते खोज करना शुरू की, रिसर्च करनी शुरू कर दी, और एटलीस्ट जो पाकिस्तान बनन की गल आती है, क्रिएशन ऑफ पाकिस्तान की गल आती है, 1947 की गल आती है, या पंजाब का बंटवारा जो आता है, तो उस वेले खिता पोठोहार का जिहड़ा खिता है बड़ा नाम आता है, जिहड़ा कि आम लोगों नूं आम पाकिस्तानियों नूं पता ही नहीं है। मैं गल करना चाह रहा हाँ हरनाल और हरियाल दे, ए पिछे बैक स्क्रीन के उत्ते जिहड़ा तुहानूं स्कूल नज़र आ रहा है हरियाल हाई स्कूल, जिहड़ा कि उस वक्त मिडल स्कूल जिहड़ा सी हरनाल सी। कमाल दी हिस्टरी है जी, इत्थे दे एक मास्टर ने पंजाब की पूरी तवारीख जिहड़ी उहनूं बदल के रख दिता। मैं गल करना चाह रहा वहाँ
ਨਾਨਕ ਚੰਦ ਮਲਹੋਤਰਾ ਅਲ ਮਸ਼ਹੂਰ ਮਾਸਟਰ ਤਾਰਾ ਸਿੰਘ। ਮਾਸਟਰ ਤਾਰਾ ਸਿੰਘ 1885 ਦੇ ਵਿੱਚ ਇੱਥੇ ਪੈਦਾ ਹੁੰਦੇ ਨੇ। ਇਹ ਨਾਲ ਹੀ ਹਰਿਆਲ ਔਰ ਹਰਨਾਲ ਦੋਵੇਂ ਜੁੜੇ ਹੋਏ ਨੇ। ਇੱਥੇ ਹੀ ਉਹਨਾਂ ਦੀ ਪੈਦਾਇਸ਼ ਹੁੰਦੀ ਹੈ ਔਰ ਆਪਣਾ ਸਮਝ ਲਓ ਕਿ ਬੇਸਿਕ ਕੁਆਲੀਫਿਕੇਸ਼ਨ ਜਿਹੜੀ ਹੈ ਉਹ ਇੱਥੇ ਹੀ ਹਾਸਲ ਕਰਦੇ ਨੇ ਔਰ 1907 ਦੇ ਵਿੱਚ ਜਾ ਕੇ ਉਹ ਗ੍ਰੈਜੂਏਸ਼ਨ ਕਰਦੇ ਨੇ ਅੰਮ੍ਰਿਤਸਰ ਤੋਂ ਔਰ ਉਸ ਤੋਂ ਬਾਅਦ ਵਾਪਸ ਆ ਗਏ। ਵਾਪਸ ਆਉਣ ਤੋਂ ਬਾਅਦ ਆਪਣੇ ਕੈਰੀਅਰ ਦਾ ਆਗਾਜ਼ ਜਿਹੜਾ ਇਹਨਾਂ ਨੇ ਖਾਲਸਾ ਸਕੂਲਾਂ ਦੀ ਪੜ੍ਹਾਈ ਤੋਂ ਸ਼ੁਰੂ ਕੀਤਾ। ਲਾਇਲਪੁਰ ਖਾਲਸਾ ਸਕੂਲ ਜਿਹੜੇ ਸਨ ਉਹਨਾਂ ਦੀ ਚੇਨਜ਼ ਵਿੱਚ ਇਹਨਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ ਔਰ ਉੱਥੋਂ ਇਹਨਾਂ ਨੂੰ ਪਾਪੂਲਰਿਟੀ ਮਿਲੀ। ਅਸਲ ਵਿੱਚ ਇਹ ਸਕੂਲ ਦੇ ਵਿੱਚ ਇਹਨਾਂ ਦੇ ਵੱਡੇ ਭਾਈ ਜਿਹੜੇ ਸਨ ਛੋਟੇ ਭਾਈ ਸੌਰੀ ਜਿਹੜੇ ਇਹਨਾਂ ਦੇ ਭਾਈ ਸਨ ਉਹ ਪੜ੍ਹਾ ਰਹੇ ਸਨ, ਜਿਨ੍ਹਾਂ ਨੂੰ ਕਿ ਗੋਕਲ ਚੰਦ ਦੇ ਨਾਮ ਤੋਂ ਲੋਕ ਯਾਦ ਕਰਦੇ ਨੇ। ਥੋੜ੍ਹਾ ਹੀ ਅਰਸਾ ਪਹਿਲੇ ਇੱਕ ਇੱਥੇ ਦੇ ਬੜੇ ਨਾਮਵਰ ਪਾਕਿਸਤਾਨ ਦੇ ਖਿਲਾੜੀ ਗੁਜ਼ਰੇ ਨੇ ਜਿਹੜੇ ਬਾਸਕਿਟਬਾਲ ਦੇ, ਹਾਕੀ ਦੇ ਔਰ ਮੈਂ ਕਹਾਂਗਾ ਕਬੱਡੀ ਦੇ ਪਹਿਲਵਾਨ ਵੀ ਰਹੇ ਨੇ ਉਹ। ਅਤੇ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਵੀ ਮੈਂ ਇਸ ਸਕੂਲ ਦੇ ਵਿੱਚ ਪੜ੍ਹਿਆ ਵਾਂ, ਮੈਂ ਮਿਡਲ ਇੱਥੋਂ ਕੀਤੀ ਹੈ, ਕਿ ਇਹਦੀ ਕਿੰਨੀ ਕੁ ਪੁਰਾਣੀ ਤਾਰੀਖ ਹੈ ਔਰ ਇੱਥੇ ਦਾ ਪੜ੍ਹਾਈ ਦਾ ਮਿਆਰ ਕੀ ਸੀ ਅਮੇਜ਼ਿੰਗ। ਜਦੋਂ ਮੈਂ ਉਹ ਗੱਲਾਂ ਸੁਣੀਆਂ ਇੱਕ ਸਟੂਡੈਂਟ ਕੋਲੋਂ ਜਿਹੜਾ ਇੱਥੋਂ ਪੜ੍ਹ ਕੇ ਗਿਆ, ਜਿਹਨੇ ਪ੍ਰੀ ਪਾਰਟੀਸ਼ਨ ਸਕੂਲ ਅਟੈਂਡ ਕੀਤਾ, ਉਹਨੇ ਕਿਹਾ ਜੀ ਗੋਕਲ ਚੰਦ ਦੇ ਮੁਤਲਕ ਮੈਂ ਦੱਸਣਾ, ਜਿਹੜਾ ਕਿ ਸਕੂਲ ਦਾ ਹੈੱਡ ਮਾਸਟਰ ਸੀ, ਭਾਈ ਸੀ ਮਾਸਟਰ ਤਾਰਾ ਸਿੰਘ ਦਾ। ਕਹਿੰਦੇ ਨੇ ਕਿ ਸਟੂਡੈਂਟ ਅਗਰ ਜਦੋਂ ਪੜ੍ਹਨ ਵਾਸਤੇ ਨਹੀਂ ਸੀ ਆਉਂਦਾ, ਛੁੱਟੀ ਕਰ ਲੈਂਦਾ ਸੀ, ਸ਼ਾਮ ਨੂੰ ਘੋੜਿਆਂ ਨੂੰ ਮਾਰਨ ਵਾਲਾ ਸ਼ੈਂਟਾ ਲੈ ਕੇ ਉਹਦੇ ਘਰ ਘੋੜੇ 'ਤੇ ਬੈਠ ਕੇ ਪਹੁੰਚ ਜਾਂਦਾ ਸੀ। ਕਹਿੰਦੇ ਸੀ ਮੁੰਡੇ ਨੂੰ ਬਾਹਰ ਕੱਢੋ, ਇਹਨੇ ਅੱਜ ਛੁੱਟੀ ਕਿਉਂ ਕੀਤੀ ਹੈ? ਉਹਦਾ ਰਿਜ਼ਲਟ ਇਹ ਨਿਕਲਿਆ ਕਿ ਇੱਕ ਵਾਰੀ ਬ੍ਰਿਟਿਸ਼ ਸਰਕਾਰ ਨੇ ਜਦੋਂ ਭਰਤੀਆਂ ਸ਼ੁਰੂ ਕੀਤੀਆਂ ਉਸਨੇ ਵਿੱਚ ਆਰਮੀ ਨੇ ਅੰਦਰ, ਅਤੇ ਆਰਮੀ ਨੇ ਅੰਦਰ ਜਿਸ ਵੇਲੇ ਭਰਤੀਆਂ ਸ਼ੁਰੂ ਕੀਤੀਆਂ ਅਤੇ ਇੱਥੇ ਨਾ ਇੱਕ ਸਟੂਡੈਂਟ ਜਿਹੜਾ ਉਹ ਚਲਾ ਗਿਆ ਉੱਥੇ ਹਰਨਾਲ ਸਕੂਲ ਦਾ। ਹਰਨਾਲ ਦਿੱਲੀ ਦੇ ਵਿੱਚ ਜਾ ਕੇ ਭਰਤੀਆਂ ਆਉਣ ਔਰ ਹਰਨਾਲ ਸਕੂਲ ਨੇ ਮਤਲਬ ਕੌਣ ਜਾਣਨਾ ਸੀ? ਕੋਈ ਵੀ ਨਹੀਂ ਜਾਣਨਾ ਸੀ ਕਿ ਇਤਨੀ ਦੂਰ ਕੌਣ ਆਏਗਾ। ਦਿੱਲੀ ਸਰਕਾਰ ਕਿੱਥੇ ਸੀ ਔਰ ਨੌਰਥ ਵੈਸਟ ਪੰਜਾਬ ਦਾ ਖਿੱਤੋਂ ਪਟਵਾਰ ਵਾਲਾ ਇਹ ਏਰੀਆ ਜਿਸ ਕੀ ਅੱਜ ਵੀ ਮਤਲਬ ਕਿ ਸਮਝ ਲਓ ਤੁਸੀਂ ਇਗਨੋਰਡ ਹੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਹੈ। ਲੇਕਿਨ ਫਿਰ ਵੀ ਮੈਂ ਕਹਾਂਗਾ ਕਿ ਅਗਰ ਜਿਹੜੇ ਤਾਰੀਖ ਪੜ੍ਹਨ ਵਾਲੇ ਨੇ ਜਾਂ ਤਾਰੀਖ ਸਮਝਣ ਵਾਲੇ ਨੇ ਉਹ ਇਸ ਤੋਂ ਆਸ਼ਨਾ ਹੋਣਗੇ ਕਿ ਵੀ ਇਸਦੀ ਖਿੱਤੇ ਦੀ ਕੀ ਵੈਲਿਊ ਹੈ। ਤੁਸੀਂ ਇਹ ਦੱਸਿਆ ਕਿ ਇੱਥੇ ਨੇ ਲੋਕ ਜਿਹੜੇ ਨੇ ਔਰ ਬਹੁਤ ਪੁਰਾਣੀ ਗੱਲ ਮਾਸ਼ਾਅੱਲਾ ਤੁਸੀਂ ਦੱਸੀ ਜਿਸ ਤੋਂ ਸ਼ਾਇਦ ਅਸਾਂ ਵੀ ਨਾਵਾਕਿਫ ਸਾਂ ਔਰ ਤੱਕਣਿਆਂ ਲਈ ਵਿਊਵਰਸ ਵੀ ਇਸ ਚੀਜ਼ ਤੋਂ ਨਾਵਾਕਿਫ ਨੋ। ਲੇਕਿਨ ਟਾਈਮ ਟੂ ਟਾਈਮ ਹੁਣ ਜਿਸ ਟਾਈਮ ਤੁਸੀਂ ਹਿਸਟਰੀ ਦੱਸਣਾ ਸ਼ੁਰੂ ਕਰ ਦਿੱਤੀ ਹੈ ਤਾਂ ਯਕੀਨਨ ਅੱਜ ਨੇ ਇਸ ਪ੍ਰੋਗਰਾਮ ਨੇ ਤਵੱਸਤ ਨਾਲ ਬਹੁਤ ਸਾਰੀ ਜਿਹੜੀ ਹੈ ਮਾਲੂਮਾਤ ਅਸਾਂ ਨੇ ਨਾਜ਼ਰੀਨ ਤੱਕ ਪਹੁੰਚੀ। ਉਹਨਾਂ ਨੇ ਹਵਾਲੇ ਨਾਲ ਮਜ਼ੀਦ ਵੀ ਦੱਸੀ ਸਕਦੇ ਹੋ ਕਿ ਮਜ਼ੀਦ ਉਹਨਾਂ ਦਾ ਕਿਆ ਕਿਰਦਾਰ ਸੀ ਕਿ ਕਮਿਸ਼ਨ ਵਿੱਚ ਉਹਨਾਂ ਕੀ ਭਰਤੀਆਂ ਵੀ ਮਿਲੀ ਗਈਆਂ ਸਨ, ਇੱਕ ਨਾਂ ਵੀ ਰੋਸ਼ਨ ਹੋ ਗਿਆ। ਲੇਕਿਨ ਉਸ ਤੋਂ ਬਾਅਦ ਤੱਕਿਆ ਜਾਏ, ਅੱਜ ਦੀ ਤਾਰੀਖ 'ਚ ਅਗਰ ਤੱਕਿਆ ਜਾਏ ਤਾਂ ਕਿਉਂ ਹਾਲਾਂ ਤੱਕ ਇਹ ਇਲਾਕੇ ਨਜ਼ਰਅੰਦਾਜ਼ ਕੀਤੇ ਜਾਣੇ ਪਏ? ਗੱਲ ਹੈ ਮੈਡਮ ਕਿ ਤੁਸੀਂ ਜਿਹੜੀ ਗੱਲ ਕੀਤੀ ਹੈ ਬੜੀ ਹੈ, ਬੜਾ ਇੰਟਰਸਟਿੰਗ ਤੁਹਾਡਾ ਕੁਐਸਚਨ ਹੈ ਜੀ ਕਿ ਇਸ ਨੂੰ ਇਗਨੋਰ ਕਿਉਂ ਕੀਤਾ ਜਾ ਰਿਹਾ। ਮੈਂ ਕਹਾਂਗਾ ਕਿ ਉਸ ਵੇਲੇ ਵੀ ਦਿੱਲੀ ਤੋਂ ਬਹੁਤ ਜ਼ਿਆਦਾ ਦੂਰ ਸੀ ਔਰ ਅੱਜ ਵੀ ਤੁਸੀਂ ਅਗਰ ਦੇਖ ਸਕਦੇ ਹੋ ਤਾਂ ਖਿੱਤਾ ਪਠਵਾਰ ਜਿਹੜਾ ਇਸ ਨੂੰ ਘੱਟੋ ਘੱਟ 4 ਘੰਟੇ ਲੱਗ ਜਾਂਦੇ ਨੇ। ਜੇ ਅਗਰ ਤੁਸੀਂ ਉੱਥੋਂ ਆਓ, ਲਾਹੌਰ ਤੋਂ ਆਓ, ਤਾਂ ਅੱਜ ਵੀ ਪੰਜਾਬ ਦਾ ਕੈਪੀਟਲ ਜਿਹੜਾ ਉਹ ਲਾਹੌਰ ਹੈ, ਦਾਰੁਲ ਖਿਲਾਫਾ ਜਿਹੜਾ ਲਾਹੌਰ ਹੈ। ਮੇਰਾ ਖਿਆਲ ਹੈ ਕਿ ਇਸ ਕਰਕੇ ਜਦੋਂ ਕੋਈ ਵੀ ਸੈਂਟਰਲ ਗਵਰਨਮੈਂਟ ਜਿਹੜੀ ਹੈ ਉਹ ਦੂਰ ਹੋਏਗੀ, ਉੱਥੇ ਤੱਕ ਬੁਨਿਆਦੀ ਸਹੂਲਤਾਂ ਦਾ ਪਹੁੰਚਣਾ ਜਿਹੜਾ ਉਤਨਾ ਹੀ ਜ਼ਿਆਦਾ ਮੁਸ਼ਕਲ ਹੁੰਦਾ ਹੈ। ਔਰ ਸ਼ਾਇਦ ਇਸੇ ਲਈ ਕਰਕੇ ਹਲੇ ਵੀ ਤਰੱਕੀ ਦੇ ਉਹ ਜਿਹੜੀ ਸ਼ਰ੍ਹਾਂ ਇੱਥੇ ਹੋਣੀ ਚਾਹੀਦੀ ਸੀ ਉਹ ਇੱਥੇ ਤੱਕ ਨਹੀਂ ਪਹੁੰਚੀ। ਅਸੀਂ ਗੱਲ ਕਰ ਰਹੇ ਸਾਂ ਕਿ ਦਿੱਲੀ ਦੇ ਸਿਲੈਕਸ਼ਨ ਦੀ, ਦਿੱਲੀ ਦੀ ਸਿਲੈਕਸ਼ਨ ਕੀਤੀ ਅਤੇ ਉਹ ਬੜਾ ਸਾਦਾ ਜਿਹਾ ਸਟੂਡੈਂਟ ਸੀ ਇੱਥੇ ਦਾ, ਮਿਡਲ ਪਾਸ ਸੀ। ਅਤੇ ਜਦੋਂ ਅੰਗਰੇਜ਼ ਸਰਕਾਰ ਦੇ ਇੱਕ ਫੌਜੀ ਅਫੀਸਰ ਨੇ ਜਦੋਂ ਉਸਨੂੰ ਨੌਨ ਕਮਿਸ਼ਨ ਆਫੀਸਰ ਭਰਤੀ ਕਰਨਾ ਸੀ, ਫਿਰ ਉਸ ਤੋਂ ਬਾਅਦ ਕਮਿਸ਼ਨ ਹੁੰਦੇ ਸਨ, ਕਿ ਨੌਨ ਕਮਿਸ਼ਨ ਆਫੀਸਰ ਭਰਤੀ ਕਰਨਾ ਸੀ ਤਾਂ ਕਿਸ ਤਰੀਕੇ ਨਾਲ ਉਸ ਬੱਚੇ ਕੋਲੋਂ ਜਦੋਂ ਇੰਟਰਵਿਊ ਲਿੱਤਾ ਔਰ ਉਸ ਬੜਾ ਬੜਾ ਸ਼ਾਰਪ ਇੰਗਲਿਸ਼ ਬੋਲਿਆ। ਅੱਜ ਦੇ ਅਸੀਂ ਇੱਥੇ ਦਾ ਰਜਿਸਟਰ ਵੀ ਤੁਹਾਨੂੰ ਦਿਖਾਵਾਂਗੇ ਕਿ ਉਸ ਵੇਲੇ ਦਾ ਇੰਗਲਿਸ਼ ਦੇ ਵਿੱਚ ਰਜਿਸਟਰ ਮੇਨਟੇਨ ਕਿੰਨਾ ਜ਼ਬਰਦਸਤ ਸੀ। ਦੇਖੋ ਕਿ ਇੱਥੇ ਦੇ ਸਟੂਡੈਂਟ ਕਿੰਨੇ ਸ਼ਾਰਪ ਸਨ ਔਰ ਕਿੰਨੀ ਅੱਛੀ ਇੰਗਲਿਸ਼ ਸੀ ਜਦੋਂ ਉਹਨੇ ਬ੍ਰਿਟਿਸ਼ ਦੇ ਨਾਲ ਇੰਗਲਿਸ਼ ਬੋਲੀ ਔਰ ਉਹਦਾ ਪੂਰਾ ਸੇਮ ਜਿਹੜਾ ਐਕਸੈਂਟ ਸੀ ਉਹੀ ਸੀ ਜਿਹੜਾ ਕਿ ਉਸ ਬ੍ਰਿਟਿਸ਼ ਦਾ ਸੀ। ਅਤੇ ਉਹਨੇ ਪੁੱਛਿਆ ਕਿ ਤੂੰ ਕਿੱਥੋਂ ਪੜ੍ਹ ਕੇ ਆਇਆ? ਅਤੇ ਜਦੋਂ ਉਸ ਕੋਲੋਂ ਪੁੱਛਿਆ ਤਾਂ ਉਸ ਦੱਸਿਆ ਸੀ ਮੈਂ ਗੋਕਲ ਯੂਨੀਵਰਸਿਟੀ 'ਚੋਂ ਪੜ੍ਹ ਕੇ ਆਇਆ, ਕਿਉਂਕਿ ਉਸ ਸਕੂਲ ਨਾ ਹਰਨਾਲ ਨਾ ਨਾਮ ਜਿਹੜਾ ਸੀ ਕੋਈ ਜਾਣਨਾ ਨਹੀਂ ਸੀ। ਇਸ ਵਾਸਤੇ ਉਸ ਕਿਹਾ ਜੀ ਮੈਂ ਗੋਕਲ ਯੂਨੀਵਰਸਿਟੀ ਤੋਂ ਪੜ੍ਹੀ ਦੇ ਆਇਆ। ਅਤੇ ਉਹਨੇ ਕਿਹਾ ਜੀ ਗੋਕਲ ਯੂਨੀਵਰਸਿਟੀ ਕਿੱਥੇ ਆ? ਆਪਣੇ ਨੁਮਾਇੰਦੇ ਕੋਲੋਂ ਪੁੱਛਿਆ, ਉਹਨੇ ਕਿਹਾ ਜੀ ਇਹ ਹਰਨਾਲ ਸਕੂਲੇ ਪੜ੍ਹ ਕੇ ਆਇਆ ਜੀ। ਨੌਰਥ ਵੈਸਟ ਪੰਜਾਬ ਦਾ ਇੱਕ ਇਲਾਕਾ, ਧੰਮੀ ਦਾ ਏਰੀਆ, ਚਕਵਾਲ ਔਰ ਪਿੰਡੀ ਦੇ ਦਰਮਿਆਨ ਵਿੱਚ ਏਰੀਆ ਪੈਂਦਾ, ਉਸਾਂ ਹਰਨਾਲ ਹਰਿਆਲ ਕਹਿੰਦੇ ਨੇ। ਉੱਥੇ ਦਾ ਮਿਡਲ ਸਕੂਲ ਹੈ, ਉੱਥੇ ਦਾ ਸਟੂਡੈਂਟ ਹੈ ਔਰ ਉਸਦੇ ਮਾਸਟਰ ਦਾ ਨਾਮ ਜਿਹੜਾ ਗੋਕਲ ਚੰਦ ਹੈ। ਇਸ ਵਾਸਤੇ ਉਹਨੂੰ ਕਹਿ ਰਹੇ ਨੇ ਕਿ ਮੈਂ ਗੋਕਲ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ ਵਾਂ। ਅਤੇ ਇਹ ਉਹ ਗੱਲ ਸੀ ਜਿਹੜੀ ਕਿ ਸਾਨੂੰ ਚੌਧਰੀ ਅਯਾਸ ਸਾਹਿਬ ਨੇ ਦੱਸੀ ਕਿ
ਪਹਿਲਾ ਕਮਿਸ਼ਨ ਨੋਨ ਕਮਿਸ਼ਨ ਆਫਿਸਰ ਕਿਸ ਤਰੀਕੇ ਨਾਲ ਵਰਤੀ ਆ ਔਰ ਉਸ ਤੋਂ ਬਾਅਦ ਬ੍ਰਿਟਿਸ਼ ਆਰਮੀ ਦੇ ਵਿੱਚ ਇਸ ਇਲਾਕੇ ਤੋਂ ਲੈਣਾ ਲੱਗ ਗਈਆਂ ਜਿਹੜੀਆਂ ਕਿ ਅੱਜ ਤੱਕ ਜਾਰੀ ਨੇ। ਅਗਰ ਕੋਈ ਕਹਿੰਦੇ ਨੇ ਕਿ ਮਾਵਾਂ ਕਹਿੰਦੀਆਂ ਨੇ ਪੁੱਤ ਜੰਮਦਾ ਤਾਂ ਸਭ ਤੋਂ ਪਹਿਲੇ ਆਖਦੀਆਂ ਨੇ ਕਿ ਐਸਾ ਮੈਂ ਕਰਨੈਲ ਬਣਾਵਾਂ ਕਿ ਜਰਨੈਲ ਬਣਾਵਾਂ। ਇਸ ਇਲਾਕੇ ਦੀ ਗੱਲ ਜਿਹੜੀ ਹੈ ਉਹ ਮਸ਼ਹੂਰ ਉਸ ਤੋਂ ਬਾਅਦ ਹੋਈ ਸੀ ਔਰ ਅੱਜ ਤੱਕ ਪਾਕਿਸਤਾਨ ਦੇ ਅੰਦਰ ਇਹ ਚੀਜ਼ ਚੱਲਦੀ ਆ ਰਹੀ ਹੈ। ਅਤੇ ਮਾਸਟਰ ਤਾਰਾ ਉਹਨਾਂ ਨੇ ਆਪਣਾ ਜਿਹੜਾ ਐਜੂਕੇਸ਼ਨ ਟੀਚਿੰਗ ਦਾ ਜਿਹੜਾ ਸੀ ਸਿਸਟਮ ਸੀ ਉਹ ਇੱਥੋਂ ਸ਼ੁਰੂ ਕੀਤਾ ਔਰ ਇੱਥੋਂ ਪੜ੍ਹਾਉਣਾ ਸ਼ੁਰੂ ਕੀਤਾ, ਇੱਥੋਂ ਉਹਨਾਂ ਨੂੰ ਪਾਪੂਲਰਟੀ ਮਿਲਣਾ ਸ਼ੁਰੂ ਹੋ ਗਈ। ਉਹਨਾਂ ਨੇ ਨੋ ਡਾਊਟ ਕਿ ਉਹਨਾਂ ਨੇ ਇੱਥੇ ਬਹੁਤ ਜ਼ਿਆਦਾ ਸਾਰੇ ਇਤਨੇ ਅੱਛੇ ਕੰਮ ਕਰਵਾਏ ਸਨ ਜਿਨ੍ਹਾਂ ਦੇ ਨਿਸ਼ਾਨਾਂ ਜਿਹੜੇ ਕਵਰ ਕਰਨ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਪਾਣੀ ਦੀਆਂ ਬੰਨਾਂ ਨੇ, ਇੱਥੇ ਸਕੂਲ ਬਣੇ ਹੋਏ ਨੇ, ਇੱਥੇ ਰੱਖ ਹੈ, ਇੱਥੇ ਖੂਹ ਬਣੇ ਹੋਏ ਨੇ, ਉਹਨਾਂ ਦੀ ਫੈਮਿਲੀਜ਼ ਨੇ ਬਣਾਏ ਹੋਏ ਜਾਂ ਕਮਿਊਨਿਟੀ ਨੇ ਬਣਾਏ ਹੋਏ, ਕਿਉਂਕਿ ਦੋ ਕਮਿਊਨਿਟੀਜ਼ ਉਸ ਵੇਲੇ ਜ਼ਿਆਦਾ ਸਨ ਕਿਉਂਕਿ ਬਾਏ ਬਰਥ ਮਾਸਟਰ ਤਾਰਾ ਸਿੰਘ ਦਾ ਨਾਮ ਜਿਹੜਾ ਸੀ ਨਾਨਕ ਚੰਦ ਮਲਹੋਤਰਾ ਸੀ, ਮਲਹੋਤਰਾ ਫੈਮਿਲੀ ਦੇ ਸੀ। ਕਿਉਂਕਿ ਉਸ ਦੌਰ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਕਿ ਜਿੰਨੇ ਵੀ ਹਿੰਦੂ ਪਰਿਵਾਰ ਸਨ ਜਾਂ ਜਿਹੜੇ ਖਾਨਦਾਨ ਸਨ ਉਹਨਾਂ ਦੇ ਵਿੱਚ ਜਿਹੜਾ ਵੱਡਾ ਬੱਚਾ ਹੁੰਦਾ ਸੀ ਉਸ ਨੂੰ ਇਹ ਸਿੱਖ ਬਣਾ ਦਿੰਦੇ ਸਨ। ਅਤੇ ਉਸੇ ਕੜੀ ਦੇ ਵਿੱਚ ਮਾਸਟਰ ਤਾਰਾ ਸਿੰਘ ਜਿਹੜਾ ਸੀ ਸਿੱਖ ਬਣਿਆ ਔਰ ਪੂਰੀ ਫੈਮਿਲੀ ਜਿਹੜੀ ਸੀ ਉਹ ਹਿੰਦੂ ਸੀ ਉਹਨਾਂ ਦੀ। ਸ਼ਾਹ ਸਾਹਿਬ ਤੁਸੀਂ ਨਾਲ ਗੱਲਬਾਤ ਜਾਰੀ ਰੱਖਸਾ ਨਾਜ਼ਰੀਨ, ਤੁਸੀਂ ਸੁਣੀ ਰਹੋ ਬੜੀ ਅਹਿਮ ਮਾਲੂਮਾਤ ਅਸਾਂ ਤੱਕ ਪਹੁੰਚੀ ਰਹੀ ਹੈ। ਲੇਕਿਨ ਇਹ ਤੱਕ ਇਨਸਾਨ ਨਿੱਕਾ ਜਿਹਾ ਵਕਫਾ ਅਸਾਂ ਨਾਲ ਰਹੇ। ਖੁਸ਼ਾਮਦੀਦ ਅਕਸਾਂ ਇੱਕ ਵਾਰੀ ਫਿਰ ਤੁਸੀਂ ਕੀ ਪ੍ਰੋਗਰਾਮ ਡਿਸਟ੍ਰਿਕਟ ਡਾਇਰੀ ਵਿੱਚ, ਜਿਸ ਤਰ੍ਹਾਂ ਕਿ ਸ਼ਾਇਦ ਸੁਬੀਰ ਅਸਾਂ ਸਾਥ ਦੇ ਰਹੇ ਔਰ ਬੜੀ ਇੰਟਰਸਟਿੰਗ ਜੀ ਮਾਲੂਮਾਤ ਅਸਾਂ ਤੱਕ ਪਹੁੰਚ ਰਹੀ ਹੈ। ਮਜ਼ੀਦ ਵੀ ਗੱਲਬਾਤ ਦਾ ਸਿਲਸਿਲਾ ਜਾਰੀ ਕਰਸਾਂ ਜੀ ਸ਼ਾਇਦ ਸਾਹਿਬ, ਮਜ਼ੀਦ ਖਿੱਤਾ ਪੋਠਵਾਰ ਦੀ ਤਾਰੀਖ ਉੱਪਰ ਥੋੜ੍ਹੀ ਜਿਹੀ ਰੋਸ਼ਨੀ ਪਾ ਸਕਦੇ। ਅਸੀਂ ਗੱਲ ਕਰ ਰਹੇ ਸਾਂ ਹਰਨਾਲ ਔਰ ਹਰਿਆਲ ਦੀ ਕਿ ਹਰਨਾਲ ਔਰ ਹਰਿਆਲ ਨੇ ਪੰਜਾਬ ਦੀ ਤਕਸੀਮ ਦੇ ਵਿੱਚ ਕਿਸ ਤਰੀਕੇ ਨਾਲ ਕਿਰਦਾਰ ਅਦਾ ਕੀਤਾ। ਅਤੇ ਮਾਸਟਰ ਸਾਹਿਬ ਜਦੋਂ ਇੱਥੇ ਪੜ੍ਹਾਉਣਾ ਸ਼ੁਰੂ ਕੀਤਾ ਤਾਂ ਉਹਨਾਂ ਦੀ ਪਾਪੂਲਰਟੀ ਵੱਧਦੀ ਗਈ, ਕਿਉਂਕਿ ਤੁਹਾਨੂੰ ਪਤਾ ਅੱਜ ਵੀ ਤਰੀਕਾਕਾਰ ਹੈ ਕਿ ਅਗਰ ਕੋਈ ਬੰਦਾ ਕਿਸੇ ਜਗ੍ਹਾ ਦਾ ਹੈੱਡਮਾਸਟਰ ਹੈ ਤਾਂ ਉਸ ਹਰ ਬੰਦਾ ਜਾਣਦਾ ਹੈ। ਜਿਸ ਪਾਸੇ ਤੁਸੀਂ ਜਾਓ ਤਾਂ ਹੈੱਡਮਾਸਟਰ ਜਿਹੜੇ ਸਕੂਲ ਦੇ ਨੇ ਉਹਨਾਂ ਦਾ ਜ਼ਿਕਰ ਹੁੰਦਾ, ਤਾਂ ਉਸ ਵੇਲੇ ਤਾਂ ਤੁਹਾਨੂੰ ਪਤਾ ਸਕੂਲ ਹੀ ਗੌਰਮੈਂਟ ਦੇ ਕਿਧਰੇ ਕਿਧਰੇ ਹੁੰਦੇ ਸਨ। ਅਤੇ ਇੱਥੇ ਲਾਗੇ ਲਾਗੇ ਦੇ 20-25 ਸਕੂਲ ਜਿਹੜੇ ਪਿੰਡ ਸਨ ਉਹਨਾਂ ਦਾ ਸਕੂਲ ਹੀ ਜਿਹੜਾ ਸੀ ਉਹ ਇਹ ਹਰਨਾਲ ਮਿਡਲ ਸਕੂਲ ਸੀ ਔਰ ਇਹਦੀ ਚੜ੍ਹਾਈ ਬਹੁਤ ਜ਼ਿਆਦਾ ਸੀ। ਚੜ੍ਹਾਈ ਮੀਨ ਕਿ ਇਹਦੀ ਜਿਹੜੇ ਹਾਈਲਾਈਟ ਬਹੁਤ ਜ਼ਿਆਦਾ ਸੀ, ਇੱਥੇ ਦੇ ਸਟੂਡੈਂਟ ਲਾਈਕਸ ਬਹੁਤ ਜ਼ਿਆਦਾ ਸਨ। ਇਸ ਵਾਸਤੇ ਇਹ ਜਿਹੜਾ ਏਰੀਆ ਜਿਹੜਾ ਸੀ ਉਹਨੂੰ ਜ਼ਿਆਦਾ ਚਾਇਆ ਗਿਆ ਔਰ ਜ਼ਿਆਦਾ ਇਹਦੀ ਇਹਦੇ ਤੋਂ ਜਿਹੜਾ ਮਾਸਟਰ ਨੇ ਪਾਪੂਲੈਰਿਟੀ ਲੈ ਲਈ ਔਰ ਪੇਰੈਂਟਸ ਨੂੰ ਉਹਨਾਂ ਨੇ ਗਾਈਡ ਕਰਨਾ ਸ਼ੁਰੂ ਕੀਤਾ ਜੀ ਪਾਕਿਸਤਾਨ ਬਣਨ ਲਈ ਜਾ ਰਿਹਾ ਅਤੇ ਅਸੀਂ ਆਪਣਾ ਕਿਰਦਾਰ ਅਦਾ ਕਰਸਾਂ, ਅਸੀਂ ਪੰਜਾਬ ਨਾ ਬਣਨ ਦੇ ਸਾਂ। ਇਹ ਸਭ ਤੋਂ ਪਹਿਲੇ ਮਾਸਟਰ ਤਾਰਾ ਸਿੰਘ ਨੇ 1947 ਵਿੱਚ 3 ਮਾਰਚ ਨੂੰ ਲਾਹੌਰ ਅਸੈਂਬਲੀ ਦੇ ਵਿੱਚ ਜਿਹੜਾ ਇਜਲਾਸ ਹੋਇਆ ਉਸ ਤੋਂ ਬਾਅਦ ਆਪਣੀ ਤਲਵਾਰ ਕੱਢੀ, ਕਿਰਪਾਨ ਯਾਨੀ ਕਿ ਕੱਢੀ ਔਰ ਕਿਰਪਾਨ ਕੱਢ ਕੇ ਕਿਹਾ ਸੀ ਕਿ ਅਗਰ ਜੇ ਪਾਕਿਸਤਾਨ ਬਣ ਸੀ ਤਾਂ ਅਸਾਂ ਦੀਆਂ ਲਾਸ਼ਾਂ 'ਤੇ ਬਣ ਸੀ, ਕਿਉਂਕਿ ਉਹਨਾਂ ਦੀ ਲੈਂਗੁਏਜ ਵੀ ਜਿਹੜੀ ਸੀ ਉਸ ਵੇਲੇ ਉਹ ਪਠਵਾਰੀ ਹੀ ਬੋਲਦੇ ਸੀ। ਜੇ ਪਾਕਿਸਤਾਨ ਬਣ ਸੀ ਤਾਂ ਅਸਾਂ ਦੀਆਂ ਲਾਸ਼ਾਂ ਪਰ ਬਣ ਸੀ ਔਰ 500 ਸਿੱਖ ਉਸ ਵੇਲੇ ਉਹਨਾਂ ਦੇ ਨਾਲ ਸਨ ਉੱਥੇ ਲਾਹੌਰ ਅਸੈਂਬਲੀ ਦੇ ਵਿੱਚ। ਉਹਦਾ ਫਿਰ ਰਿਐਕਸ਼ਨ ਇਹ ਹੋਇਆ, ਇਹਨਾਂ ਨੇ ਕਿਹਾ ਅਸੀਂ ਹੰਗਰ ਸਟ੍ਰਾਈਕ ਕਰਸਾਂ, ਅਸੀਂ ਹਰ ਤਰੀਕੇ ਨਾਲ ਪਾਕਿਸਤਾਨ ਮੂਵਮੈਂਟ ਨੂੰ ਜਿਹੜਾ ਸੀ ਰੋਕਣ ਦੀ ਕੋਸ਼ਿਸ਼ ਕਰਸਾਂ। ਅਤੇ ਇਹ 3 ਮਾਰਚ 1947 ਦਾ ਵਾਕਿਆ। ਫਿਰ ਉਹਦੇ ਰਿਐਕਸ਼ਨ ਦੇ ਵਿੱਚ 4 ਮਾਰਚ ਨੂੰ ਫਿਰ 5000 ਮੁਸਲਮਾਨ ਜਿਹੜੇ ਸਨ ਉਹ ਇਕੱਠੇ ਹੋਏ, ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਔਰ ਥੋੜ੍ਹੇ ਜਿਹੇ ਰਾਈਟਸ ਵੀ ਸਾਹਮਣੇ ਆਉਂਦੇ ਨੇ। ਮਾਸਟਰ ਸਾਹਿਬ ਤਾਂ ਵਾਪਸ ਆ ਗਏ, ਲੇਕਿਨ ਉਹਨਾਂ ਦੀ ਇਹ ਜਿਹੜੀ ਲਾਈ ਹੋਈ ਜਿਹੜੀ ਚੰਗਿਆੜੀ ਸੀ ਜਾਂ ਜਿਹੜੀ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਬਣੇਗਾ ਤਾਂ ਸਾਡੀਆਂ ਲਾਸ਼ਾਂ 'ਤੇ ਬਣੇਗਾ, ਲੇਕਿਨ ਉਹਨੇ ਬਹੁਤ ਕੰਮ ਖਰਾਬ ਕੀਤਾ। ਇੱਥੇ ਪੋਠੋਹਾਰ ਦੇ ਅੰਦਰ ਰਾਈਟਸ ਸ਼ੁਰੂ ਹੋ ਗਏ ਸਨ ਜੀ। ਫਿਰ ਉੱਥੋਂ ਰਾਈਟਸ ਸ਼ੁਰੂ ਹੋ ਜਾਂਦੇ ਨੇ, ਰਾਈਟਸ ਜਿਹੜੇ ਨੇ ਉਹ ਫਿਰ ਫੈਲੇ ਜਾਂਦੇ ਨੇ ਪੂਰੇ ਖਿੱਤਾ ਪੋਠੋਹਾਰ ਦੇ ਵਿੱਚ। ਕਹੂਟਾ ਦੇ ਵਿੱਚ ਰਾਈਟਸ ਸ਼ੁਰੂ ਹੁੰਦੇ ਨੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦੁਲਤਾਲਾ ਸੁੱਖੋ ਜਿਹਦਾ ਪੁਰਾਣਾ ਨਾਮ ਸਿੱਖੋ ਸੀ ਉੱਥੇ ਤੁਹਾਨੂੰ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਸ਼ਾਮ ਨੂੰ ਮਸ਼ਲ ਬਰਦਾਰ ਜਿਹੜੇ ਨੇ ਜਲੂਸ ਨਿਕਲਣਾ ਸ਼ੁਰੂ ਹੋ ਗਏ। ਮਾਸਟਰ ਤਾਰਾ ਸਿੰਘ ਹਰਨਾਲ ਹਰਿਆਲ ਤੋਂ ਜਿਹੜੇ ਸਿੱਖ ਸਨ ਹਿੰਦੂ ਸਨ ਉਹਨਾਂ ਨੂੰ ਇਕੱਠਾ ਕਰਕੇ ਲੈ ਜਾਂਦੇ ਸਨ ਔਰ ਸਿੱਖੋ ਦੇ ਵਿੱਚ ਜਾ ਕੇ, ਸੁੱਖੋ ਦੇ ਵਿੱਚ ਜਾ ਕੇ, ਦੁਲਤਾਲੇ ਦੇ ਵਿੱਚ ਜਾ ਕੇ ਜਲਸੇ ਜਲੂਸ ਕਰਦੇ ਸਨ ਕਿ ਪੰਜਾਬ ਦੀ ਵੰਡ। ਮੈਂ ਕਹਾਂਗਾ ਕਿ ਮੈਂ ਵੀ ਇੱਕ ਪੰਜਾਬੀ ਹਾਂ, ਠੀਕ ਹੈ ਜੀ, ਮੈਂ ਵੀ ਇਸ ਨੂੰ ਕਹਿੰਦਾ ਕਿ ਪੰਜਾਬ ਨੂੰ ਨਹੀਂ ਸੀ ਵੰਡਿਆ ਜਾਣਾ ਚਾਹੀਦਾ, ਲੇਕਿਨ ਉਹ ਇਹ ਤਰੀਕਾਕਾਰ
ਵਿਚਾਰ ਨਹੀਂ ਸੀ ਕਿ ਵੀ ਪਾਕਿਸਤਾਨ ਨਹੀਂ ਬਣਨਾ ਚਾਹੀਦਾ। ਠੀਕ ਹੈ, ਪਾਕਿਸਤਾਨ ਬਣਨਾ ਚਾਹੀਦਾ ਸੀ, ਲੇਕਿਨ ਪੰਜਾਬ ਦੀ ਵੰਡ ਤੋਂ ਲੈ ਕੇ ਜਿਹੜਾ ਸੀ ਮਾਸਟਰ ਤਾਰ ਸਿੰਘ, ਅਗਰ ਕਹੋ ਕਿ ਬੀਇੰਗ ਇੱਕ ਪੰਜਾਬੀ ਨੈਸ਼ਨਲਿਸਟ, ਮੈਂ ਕਹਾਂਗਾ ਕਿ ਉਹਦਾ ਬਿਲਕੁਲ ਠੀਕ ਸੀ। ਉਹ ਕਹਿੰਦਾ ਸੀ ਕਿ ਪੰਜਾਬ ਨੂੰ ਨਾ ਵੰਡਿਆ ਜਾਏ। ਦੇਖੋ ਅੱਜ ਉਹਨਾਂ ਦੀ ਸੌਵਾਂ ਏਕੜਾਂ ਦੇ ਹਿਸਾਬ ਨਾਲ ਜ਼ਮੀਨਾਂ ਜਿਹੜੀਆਂ ਸਨ ਉਹ ਇੱਥੇ ਰਹਿ ਗਈਆਂ, ਉਹਨਾਂ ਦੇ ਪੁਰਖਾਂ ਦੇ ਘਰ ਇੱਥੇ ਰਹਿ ਗਏ, ਉਹਨਾਂ ਦੇ ਗੁਰਦੁਆਰੇ ਇੱਥੇ ਰਹਿ ਗਏ, ਉਹਨਾਂ ਦੇ ਸਕੂਲ ਖਾਲਸਾ ਸਕੂਲ ਇੱਥੇ। ਮੈਂ ਕਹਾਂਗਾ ਕਿ ਸਭ ਤੋਂ ਵੱਡੇ ਐਜੂਕੇਸ਼ਨਲ ਇੰਸਟੀਟਿਊਟ ਪਾਕਿਸਤਾਨ ਦੇ ਹਿੱਸੇ ਦੇ ਚਾਹੇ ਨੇ, ਬਹੁਤ ਜ਼ਿਆਦਾ ਸਾਰੇ ਸਨ। ਉਹ ਛੱਡ ਕੇ ਜਾਣਾ ਇੰਨਾ ਆਸਾਨ ਨਹੀਂ ਸੀ, ਉਹ ਆਪਣੀ ਜਗ੍ਹਾ ਉਸ ਵੇਲੇ ਸਹੀ ਸਨ, ਉਹਨਾਂ ਦਾ ਡਿਸੀਜਨ ਸੀ, ਕਿਉਂਕਿ ਇੱਕ ਉਹ ਪ੍ਰਜੈਂਟ ਕਰ ਰਹੇ ਸੀ ਇੱਕ ਪੂਰੀ ਪੰਜਾਬੀ ਨੇਸ਼ਨ ਨੂੰ ਔਰ ਸਿੱਖ ਨੇਸ਼ਨ ਨੂੰ। ਔਰ ਮੈਂ ਕਹਾਂਗਾ ਕਿ ਇੱਕ ਬਹੁਤ ਬੜਾ ਸੀ ਕਿ ਇੱਕ ਆਮ ਸਕੂਲ ਦਾ ਮਾਸਟਰ ਉੱਠ ਕੇ, ਇਹ ਜਿਹੜੀ ਬਿਲਡਿੰਗ ਤੁਹਾਨੂੰ ਨਜ਼ਰ ਆ ਰਹੀ ਹੈ, ਇੱਥੇ ਦਾ ਮਾਸਟਰ ਉੱਠ ਕੇ ਇੰਨਾ ਵੱਡਾ ਕੰਮ ਕਰੇਗਾ, ਕਿਸੇ ਨੇ ਕਦੀ ਸੋਚ ਨਹੀਂ ਸੀ, ਕੋਈ ਸੋਚ ਨਹੀਂ ਸੀ ਸਕਦਾ ਕਿ 47 ਦੇ ਵਿੱਚ ਇੱਥੇ ਦਾ ਮਾਸਟਰ ਦਾ ਇੰਨਾ ਵੱਡਾ ਕਿਰਦਾਰ ਹੋਏਗਾ। ਫਿਰ ਇਹਨਾਂ ਨਾਲ ਜੁੜ ਗਏ ਬਾਲਦੇਵ ਸਿੰਘ, ਜੁੜੇ ਕਿ ਇੱਕ ਜਿਨ੍ਹਾਂ ਦਾ ਸਾਰਾ ਜਿੰਨਾ ਬਿਜ਼ਨਸ ਸੀ ਉਹ ਮੁੰਬਈ ਦੇ ਵਿੱਚ ਇੰਡਸਟਰੀਅਲਿਸਟ ਸਨ, ਲੇਕਿਨ ਉਹਨਾਂ ਨੇ ਇਹਨਾਂ ਦਾ ਸਾਥ ਦਿੱਤਾ। ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹਿੰਦੂ ਲੀਡਰ ਸਨ ਉੱਧਰ, ਜਵਾਹਰ ਲਾਲ ਨਹਿਰੂ ਔਰ ਉਹਨਾਂ ਦੇ ਨਾਲ ਗਾਂਧੀ ਜੀ ਸਨ, ਉਹਨਾਂ ਦੇ ਨਾਲ ਫਿਰ ਇਹਨਾਂ ਨੇ ਗੱਲਬਾਤ ਆਪਸ ਦੇ ਵਿੱਚ ਸ਼ੁਰੂ ਹੋ ਗਈ। ਜਿਨਾਹ ਸਾਹਿਬ ਨੇ ਕੁਝ ਚਿੱਠੀਆਂ ਵੀ ਲਿਖੀਆਂ ਸਨ ਮਾਸਟਰ ਤਾਰਾ ਸਿੰਘ ਨੂੰ ਕਿ ਮਾਸਟਰ ਜੀ ਤੁਸੀਂ ਪੰਜਾਬ ਦਾ ਇਲਹਾਕ ਜਿਹੜਾ ਉਹ ਪਾਕਿਸਤਾਨ ਨਾਲ ਰੱਖੋ, ਤੁਹਾਨੂੰ ਅਸੀਂ ਤੁਹਾਡੇ ਹਰ ਕਿਸਮ ਦੇ ਰਾਈਟਸ ਦਾਂਗੇ, ਤੁਹਾਨੂੰ ਪੰਜਾਬ ਦਾ ਪ੍ਰਧਾਨ ਵੀ ਬਣਾਵਾਂਗੇ। ਲੇਕਿਨ ਉਹ ਵਾਲੀਆਂ ਗੱਲਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਹੋਈਆਂ, ਕੋਈ ਉਹਨਾਂ ਦੇ ਦਰਮਿਆਨ 'ਚ ਕੋਈ ਗੈਪ ਐਸਾ ਸੀ ਜਿਹੜਾ ਮੈਸੇਜ ਪੂਰਾ ਨਹੀਂ ਸੀ ਜਾ ਰਿਹਾ। ਜਾਂ ਮੈਂ ਕਹਾਂਗਾ ਕਿ ਮਾਸਟਰ ਹੁਣਾਂ ਦੀ ਅਟਰੈਕਸ਼ਨ ਜਿਹੜੀ ਸੀ ਹਿੰਦੂਇਜ਼ਮ ਵੱਲ ਜ਼ਿਆਦਾ ਸੀ, ਕਿਉਂਕਿ ਉਹਨਾਂ ਦਾ ਪੂਰਾ ਘਰ ਪਰਿਵਾਰ ਅਤੇ ਉਹ ਸੇਮ ਹਿੰਦੂ ਮਜ਼ਹਬ ਦੇ ਵਿੱਚ ਹੀ ਸੀ, ਲੇਕਿਨ ਆਪ ਉਹ ਇਕੱਲੇ ਸਿੱਖ ਸਨ। ਅਤੇ ਮੇਰਾ ਖਿਆਲ ਹੈ ਕਿ ਸਭ ਤੋਂ ਪਹਿਲੇ ਇੱਕ ਤਾਂ ਕੜੀ ਇੱਥੋਂ ਹੀ ਨਜ਼ਰ ਆਉਂਦੀ ਹੈ ਕਿ ਤੁਸੀਂ ਆਪਣੀ ਪੂਰੀ ਫੈਮਿਲੀ ਨੂੰ ਨਹੀਂ ਛੱਡ ਸਕਦੇ ਹੋ, ਸਿੱਖ ਹੋਣ ਦੇ ਬਾਵਜੂਦ ਵੀ ਉਹ ਨਹੀਂ ਸੀ ਛੱਡ ਸਕੇ। ਤੁਸੀਂ ਅੱਜ ਵੀ ਤੁਸੀਂ ਦੇਖ ਲਓ ਕਿ ਸਕੂਲ ਖਾਲਸਾ ਸਕੂਲ ਸੀ, ਠੀਕ ਹੈ ਜੀ, ਇਨਵੈਸਟਮੈਂਟ ਜਿੰਨੀ ਸੀ ਜ਼ਿਆਦਾ ਉਹ ਸਿੱਖਾਂ ਦੀ ਸੀ, ਲੇਕਿਨ ਉਹਦੇ ਅੰਦਰ ਜਿਹੜੀ ਅੱਜ ਵੀ ਫੱਟੀ ਲੱਗੀ ਹੋਈ ਹੈ, ਤਖਤੀ ਲੱਗੀ ਹੋਈ ਹੈ, ਉਹਦੇ 'ਚ ਸੇਵਾ ਜਿਹੜੀ ਹੈ ਉਹ ਹਿੰਦੂਆਂ ਦੇ ਨਾਮ ਦੀ ਲੱਗੀ ਹੋਈ ਹੈ। ਇੱਥੋਂ ਆ ਕੇ ਥੋੜ੍ਹਾ ਜਿੰਨਾ ਕੰਮ ਖਰਾਬ ਹੁੰਦਾ, ਕੰਫਲਿਕਟ ਪੈਦਾ ਹੁੰਦਾ, ਜਿਹੜੀ ਗੱਲ ਦੇ ਉੱਤੇ ਅਸੀਂ ਮੁਸਲਿਮ ਹਿਸਟੋਰੀਅਨ ਗੱਲ ਬਾਰ ਬਾਰ ਕਹਿੰਦੇ ਹਾਂ, ਕੁਛ ਲੋਕ ਕਹਿੰਦੇ ਨੇ ਕਿ ਇਹ ਚੀਜ਼ ਜਿਹੜੀ ਹੈ ਇੰਨੀ ਜ਼ਿਆਦਾ ਇੰਪੋਰਟੈਂਟ ਨਹੀਂ, ਮੈਂ ਕਹਾਂਗਾ ਕਿ ਨਹੀਂ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਸੀ। ਬੜੀ ਦਿਲਚਸਪ ਮਾਲੂਮਾਤ ਮਿਲੀ ਦੀ ਹੈ ਤੱਕ ਔਰ ਸੁਣੀ ਕੇ ਵੀ ਖੁਸ਼ੀ ਹੋਈ ਰਹੀ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਾਸਟਰ ਤਾਰਾ ਸਿੰਘ ਜਿਸ ਟਾਈਮ ਉਹਨਾਂ ਇਹ ਗੱਲ ਕੀਤੀ ਤਾਂ ਉਸ ਬਾਅਦ ਇਹ ਸੂਰਤ ਹਾਲ ਬਣੀ ਗਈ, ਉਸ ਬਾਅਦ ਤਾਂ ਕਿਹਾ ਜਾਏ ਤਾਂ ਕਾਫੀ ਜ਼ਿਆਦਾ ਉਹਨਾਂ ਕੀ ਮੁਸ਼ਕਿਲਾਂ ਵੀ ਸਹਿਣੀਆਂ ਪਈਆਂ ਉਸ ਸਮੇਂ। ਬਿਲਕੁਲ ਜੀ, ਅਗਰ ਤੁਸੀਂ ਦੇਖਿਆ ਜਾਏ ਤਾਂ 1930 ਤੋਂ ਘਿਣ ਕੇ ਅਤੇ 1966 ਤੱਕ ਮਾਸਟਰ ਤਾਰਾ ਸਿੰਘ ਨੂੰ 14 ਵਾਰੀ ਜੇਲ੍ਹ ਵਿੱਚ ਭੇਜਿਆ ਗਿਆ। ਉਹਨਾਂ ਨੇ 14 ਵਾਰੀ ਜੇਲ੍ਹ ਕੱਟੀ ਹੈ ਸਿਰਫ ਇਸ ਵਾਸਤੇ ਕਿ ਸਿਵਲ ਨਾਫਰਮਾਨੀ। ਪਹਿਲੀ ਗੱਲ ਤਾਂ ਉਹਨਾਂ ਦੇ ਜਿਹੜਾ ਬਿਆਨ ਸੀ ਉਹ ਬਹੁਤ ਜ਼ਿਆਦਾ, ਉਹਦੇ ਤੋਂ ਵੀ ਲੋਕ ਨਫ਼ਰਤ ਹੋ ਗਈ, ਔਰ ਉਸ ਤੋਂ ਪਹਿਲੇ ਵੀ ਜਦੋਂ ਉਹਨਾਂ ਨੇ ਐਜ਼ ਏ ਸਿੱਖ ਲੀਡਰ ਬਣ ਕੇ ਸਾਹਮਣੇ ਆਏ, ਕਿਉਂਕਿ ਇੱਕ ਇਹਨਾਂ ਦੀ ਇੱਕ ਕਮੇਟੀ ਹੁੰਦੀ ਹੈ ਜਿਹਨੂੰ ਕਿ ਸ਼੍ਰੋਮਣੀ ਕਮੇਟੀ ਅਕਾਲੀ ਦਲ ਕਿਹਾ ਜਾਂਦਾ, ਜਿਹੜੀ ਕਿ ਉਹਨਾਂ ਦੇ ਗੋਲਡਨ ਟੈਂਪਲ ਦੇ ਉੱਤੇ ਜਿਹੜੀ ਮਜ਼੍ਹਬੀ ਰਸੂਮਾਤ ਨੇ ਉਹਨਾਂ ਦਾ ਇੱਕ ਹੈੱਡ ਬਣਾਇਆ ਜਾਂਦਾ, ਅਤੇ ਉਸ ਵੇਲੇ ਮਾਸਟਰ ਤਾਰਾ ਸਿੰਘ ਨੂੰ ਉਹਦੇ ਵਾਸਤੇ ਵੀ ਸਿਲੈਕਟ ਕੀਤਾ ਗਿਆ ਸੀ। ਇਹ ਬੜੀ ਹੈਰਾਨਕੁਨ ਗੱਲ ਸੀ ਕਿ ਇੱਕ ਉਹ ਬੰਦਾ ਜਿਹੜਾ ਪੈਦਾਇਸ਼ੀ ਤੌਰ 'ਤੇ ਸਿੱਖ ਨਹੀਂ ਹੈ ਉਹਨੂੰ ਇਸ ਤਰ੍ਹਾਂ ਅਕਾਲੀ ਦਲ ਦਾ ਜਥੇਦਾਰ ਬਣਾ ਦੇਣਾ ਜਾਂ ਹੈੱਡ ਬਣਾ ਦੇਣਾ, ਇਹ ਸਾਫ਼ ਸਾਫ਼ ਪੋਲੀਟਿਕਸ ਨਜ਼ਰ ਆਉਂਦੀ ਪਈ ਸੀ 47 ਦੇ ਵਿੱਚ, ਕਿ ਅਗੇਂਸਟ ਇੱਕ ਦੂਸਰੇ ਕੌਮਾਂ ਨੂੰ ਜਿਹੜਾ ਇੱਕ ਦੂਸਰੇ ਨਾਲ ਲੜਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾਏਗੀ। ਅਤੇ ਉਹੀ ਤੁਸੀਂ ਦੇਖ ਲਓ ਕਿ 47 ਦੇ ਵਿੱਚ ਉਹੀ ਸਾਰਾ ਵਾਕਿਆ ਰੂਨਮਾ ਹੋਇਆ ਜਦੋਂ ਫਸਟ ਟਾਈਮ ਇਹਨਾਂ ਦੀ ਟੇਬਲ ਟਾਕ ਹੁੰਦੀ ਹੈ ਸ਼ਿਮਲਾ ਦੇ ਵਿੱਚ। ਸ਼ਿਮਲਾ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ 1946 ਦੇ ਵਿੱਚ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਦੇ ਨਾਲ ਰੌਂਡ ਗੋਲਡ ਮੇਸ ਕਾਨਫਰੰਸ ਦੇ ਵਿੱਚ ਵੀ ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਔਰ ਉੱਥੇ ਵੀ ਗੱਲ ਕਰਦੇ ਨੇ। ਜਿਨਾਹ ਸਾਹਿਬ ਨੇ ਬੜੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮਾਸਟਰ ਸਾਹਿਬ ਇਹਨੂੰ ਬਫਰ ਜ਼ੋਨ ਬਣਾ ਲੈਂਦੇ ਹਾਂ, ਇੰਡੀਆ ਔਰ ਪਾਕਿਸਤਾਨ ਦੇ ਦਰਮਿਆਨ ਪੰਜਾਬ ਨੂੰ ਰੱਖ ਲੈਂਦੇ ਹਾਂ, ਪੰਜਾਬ ਇੱਕ ਆਜ਼ਾਦ ਸਟੇਟ ਹੋਵੇ। ਲੇਕਿਨ ਉਸ ਵੇਲੇ ਤੱਕ ਜਾਦੂ ਚੱਲ ਚੁੱਕਿਆ ਸੀ ਗਾਂਧੀ ਜੀ ਦਾ ਔਰ ਨਹਿਰੂ ਜੀ ਦਾ, ਕਿ ਉਹਨਾਂ ਨੇ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਔਰ ਉਹਨਾਂ ਦੀਆਂ ਗੱਲਾਂ ਮੰਨ ਲਿੱਤੀਆਂ, ਔਰ ਉਸ ਤੋਂ ਬਾਅਦ ਦੁਨੀਆ ਨੇ ਦੇਖਿਆ ਕਿ 1947 15 ਅਗਸਤ ਤੋਂ ਘਿਣ ਕੇ ਅਤੇ ਅਕਤੂਬਰ ਨਵੰਬਰ ਦਸੰਬਰ ਤੱਕ ਜਿੰਨਾ ਬਲੱਡ ਸ਼ੈੱਡ ਹੋਇਆ, ਖੂਨ ਖਰਾਬਾ ਹੋਇਆ, ਅੱਜ ਤੱਕ ਦੁਨੀਆ ਭੁੱਲੀ ਨਹੀਂ ਹੈ। ਉਹ 10 ਲੱਖ ਲੋਕ ਜਿਹੜੇ ਡਾਇਰੈਕਟਲੀ ਮਾਈਗ੍ਰੇਸ਼ਨ ਤੋਂ ਇਫੈਕਟ ਹੋਏ, ਅੱਜ ਤੱਕ ਉਹ ਲੋਕ ਸ਼ੌਕ ਨੇ, ਕੁਛ ਲੋਕਾਂ ਦੇ ਜ਼ਿਹਨੀ ਤਵਾਜ਼ਨ ਚਲੇ ਗਏ। ਜੀ ਸ਼ਹਿਦ ਸਾਹਿਬ, ਜਿਸ ਸੰਗ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਕੱਟੀ, ਲੇਕਿਨ ਬੜਾ ਅਫਸੋਸ ਨਾਲ ਇਹ ਗੱਲ ਆਖਣੀ ਪੈਣੀ ਹੈ ਕਿ ਇਤਨੀਆਂ ਜ਼ਿਆਦਾ ਕੁਰਬਾਨੀਆਂ, ਇਤਨੇ ਜ਼ਿਆਦਾ ਖੂਨ ਹੋਏ ਨੇ ਉਸ ਟਾਈਮ, ਕਿ ਅੱਜ ਕੱਲ੍ਹ ਜਿਹੜੀਆਂ ਮੁਸ਼ਕਿਲਾਂ ਆਈ ਦੀਆਂ ਨੇ ਅਸਾਂ ਕੀ ਜਾਂ ਆਵਾਮ ਕੀ ਉਹਨਾਂ ਕੀ ਕੰਪੈਰੀਜ਼ਨ ਕੀਤਾ ਜਾਏ ਨਾ, ਤਾਂ ਇਹ ਕੁਝ ਵੀ ਨਹੀਂ। ਅਫਸੋਸ ਨਾਲ ਇਹ ਗੱਲ ਆਖਣੀ ਪੈਣੀ ਹੈ, ਫਿਰ ਵੀ ਅਸਾਂ ਤਾਰੀਖ ਨੇ ਬਾਰਿਸ਼ ਮੂੰਹ ਕੱਟ ਜਾਣੇ।
ਮੈਂ ਕਹਾਂਗਾ ਕਿ ਸਾਡੀ ਨੌਜਵਾਨ ਨਸਲ ਨੂੰ ਅੱਜ ਤੱਕ ਪਤਾ ਹੀ ਨਹੀਂ ਹੈ ਕਿ ਪਾਕਿਸਤਾਨ ਬਣਨਾ ਕਿੰਨਾ ਮੁਸ਼ਕਿਲ। ਮੈਂ ਕਹਿੰਦਾ ਸਾਂ ਕਿ ਇਤਨਾ ਮੁਸ਼ਕਿਲ ਸੀ ਕਾਇਦ ਅਜ਼ਮ ਮੁਹੰਮਦ ਅਲੀ ਜਿਨਾਹ ਅਗਰ ਇੱਕ ਸਾਲ ਹੋਰ ਨਾਮ ਨਾ ਲੈਂਦੇ ਤਾਂ ਮੇਰਾ ਖਿਆਲ ਉਹਨਾਂ ਦੀ ਜ਼ਿੰਦਗੀ ਖਤਮ ਹੋਣ ਵਾਲੀ ਸੀ। ਮੈਂ ਕਹਿੰਦਾ ਕਿ ਅਸੀਂ ਥੈਂਕਸ ਆਲ ਟੂ ਆਲ ਮਾਈਟੀ ਅੱਲਾ, ਅਸੀਂ ਅੱਲਾਹ ਤਾਲਾ ਦੇ ਸ਼ੁਕਰ ਗੁਜ਼ਾਰ ਹੋਣਾ ਚਾਹੀਦਾ ਸਾਨੂੰ ਕਿ ਅਸਾਂ ਕੋਲ ਆਜ਼ਾਦ ਵਤਨ ਹੈ। ਲੇਕਿਨ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਇਹ ਪਾਕਿਸਤਾਨ ਦੀ ਬੁਨਿਆਦ ਜਿਹੜੀ ਹੈ ਲੱਖਾਂ ਜਾਨਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਜਾ ਕੇ ਮਿਲੀ ਹੈ। ਇਹ ਰਿਲਾਈਜ਼ ਕਰਨਾ ਚਾਹੀਦਾ ਅੱਜ ਦਾ ਵਕਤ ਤਾਂ ਕੁਛ ਵੀ ਮੁਸ਼ਕਿਲ ਨਹੀਂ ਹੈ। ਜਦ ਇਸ ਏਰੀਏ ਦੇ ਵਿੱਚ ਗੱਡਾਂ ਚੱਲੀਆਂ ਹੋ ਸਣ, ਘੋੜੇ ਚੱਲਣੇ ਹੋ ਸਣ, ਢੱਗਿਆਂ 'ਤੇ ਲੋਕ ਬੈਠ ਕੇ ਆ ਕੇ ਸਕੂਲਾਂ 'ਚ ਪੜ੍ਹਨੇ ਹੋ ਸਣ, ਦਾਨਾਂ 'ਤੇ ਆਉਂਦੇ ਹੋ ਸਣ, ਉਸ ਵੇਲੇ ਕੀ ਕੰਡੀਸ਼ਨ ਹੋ ਸੀ ਨੇ, ਸਾਨੂੰ ਉਹ ਵਕਤ ਯਾਦ ਕਰਨਾ ਚਾਹੀਦਾ। ਅਸਾਂ ਸਹੂਲਤਾਂ ਕਰਾਉਣੇ ਹਾਂ, ਸਹੂਲਤਾਂ ਦੀਆਂ ਗੱਲਾਂ ਕਰਨੇ ਹਾਂ, ਲੇਕਿਨ ਉਹ ਪਿਛਲਾ ਵਕਤ ਜਾਣੋ ਕਿ ਜਿਸ ਵੇਲੇ ਇੱਕ ਸਕੂਲ ਦੇ ਵਿੱਚ ਬੱਚਾ ਨਹੀਂ ਸਿਆਉਣਾ ਤਾਂ ਮਾਸਟਰ ਉਸਨੇ ਘਰ ਪਹੁੰਚ ਜਾਣਾ ਸੀ। ਕਿਆ ਅੱਜ ਸਾਡੇ ਕੋਲ ਇਤਨਾ ਜਜ਼ਬਾ ਹੈ? ਇਹ ਮੈਸੇਜ ਬਿਲਕੁਲ ਸਹੀ ਆਖੀ ਰਹੇ ਹੋ। ਨੌਜਵਾਨ ਨਸਲ ਕੀ ਕਿਹਾ? ਨੌਜਵਾਨ ਨਸਲ ਵਾਸਤੇ ਮੇਰਾ ਇਹੀ ਪੈਗਾਮ ਹੈ ਜੀ, ਤੁਸੀਂ ਪੜ੍ਹੋ ਲਿਖੋ, ਅੱਗੇ ਵਧੋ। ਔਰ ਸਭ ਤੋਂ ਜ਼ਿਆਦਾ ਪੂਰੀ ਦੁਨੀਆ ਦੇ ਵਿੱਚ ਤਰੱਕੀ ਜਿਹੜੀ ਹੋ ਰਹੀ ਹੈ ਉਹ ਰਿਸਰਚ ਬੇਸ 'ਤੇ ਹੋ ਰਹੀ ਹੈ, ਖੋਜ 'ਤੇ ਹੋ ਰਹੀ ਹੈ। ਸਾਡੇ ਪਾਕਿਸਤਾਨ 'ਚ ਅਫਸੋਸ ਨਾਲ ਗੱਲ ਹੈ ਕਿ ਲੋਕ ਪੜ੍ਹਨੇ ਬਹੁਤ ਅੱਛਾ ਨੇ ਲੇਕਿਨ ਖੋਜ ਨਹੀਂ ਕਰਨੇ, ਰਿਸਰਚ ਨਹੀਂ ਕਰਨੇ। ਹਰ ਚੀਜ਼ ਨਹੀਂ ਖੋਜ ਲਾਓ, ਉਸ ਤੋਂ ਬੰਦਾ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਸਿੱਖਣਾ। ਤੁਸੀਂ ਦੇਖ ਲਓ, ਮੈਂ ਅਮੈਰੀਕਾ ਗਿਆ, ਮੈਂ ਆਸਟ੍ਰੇਲੀਆ ਗਿਆ, ਉੱਥੇ ਜਾ ਕੇ ਮੈਂ ਦੇਖਿਆ ਸਭ ਤੋਂ ਜ਼ਿਆਦਾ ਰਿਸਰਚ ਵਰਕ ਹੈ। ਰਿਸਰਚ ਵਰਕ ਦੇ ਨਾਲ ਲੋਕ ਅੱਗੇ ਨਿਕਲਦੇ ਨੇ, ਉਹ ਜ਼ਿਆਦਾ ਜਾਣਨ ਦੀ ਕੋਸ਼ਿਸ਼ ਕਰਦੇ ਨੇ। ਜੀ ਸ਼ਾਹ ਸਾਹਿਬ, ਬੜਾ ਅੱਛਾ ਪੈਗਾਮ ਤੁਸੀਂ ਸਾਨੂੰ ਨੌਜਵਾਨ ਨਸਲ ਕੀ ਦਿੱਤਾ। ਇਸ ਇਲਾਕੇ ਦੀ ਅਗਰ ਗੱਲ ਕਰੀਏ, ਅਸਾਂ ਅੱਜ ਮੌਜੂਦ ਹਾਂ ਤਾਂ ਸਿਰਫ ਇਹ ਸਕੂਲ ਹੀ ਅਹਿਮੀਅਤ ਨਾਲ ਹਾਮਿਲ ਹੈ, ਜਾਂ ਜਿਹੜੇ ਲੋਕ ਇੱਥੋਂ ਗੁਜ਼ਰੀ ਗਏ ਉਹਨਾਂ ਦੀ ਅਹਿਮੀਅਤ ਤੁਸੀਂ ਦੱਸੀਏ, ਜਾਂ ਫਿਰ ਕੋਈ ਹੋਰ ਵੀ ਇਸਨੇ ਇਰਦ ਗਿਰਦ ਦੀ ਜਗ੍ਹਾ ਜਿਹੜੀਆਂ ਤੁਸੀਂ ਸਾਨੂੰ ਨਾਜ਼ਰੀਨ ਕੀ ਦਿਖਾਉਣਾ ਚਾਹੋ? ਜੀ ਜ਼ਰੂਰ ਜੀ, ਮੈਂ ਦੱਸਣਾ ਚਾਹਾਂਗਾ ਕਿ ਇਸ ਸਕੂਲ ਦੇ ਇਰਦ ਗਿਰਦ ਬਹੁਤ ਕੁਛ ਐਸਾ ਹੈ ਜਿਹੜਾ ਕਿ ਗੁਜ਼ਰੇ ਹੋਏ ਲੰਮੇ ਜੋ ਗੁਜ਼ਰੇ ਹੋਏ ਵਕਤ ਜਿਹੜੇ ਨੇ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਕਰਾਉਣੇ ਨੇ। ਅੱਛਾ, ਤੁਸੀਂ ਮਣ ਨਾਲ ਮੈਂ ਤੁਹਾਨੂੰ ਬਾਹਰ ਦਿਖਾਉਣਾ ਵਾਂ ਕਿ ਕੈਸੀਆਂ ਖੂਬਸੂਰਤ ਯਾਦਾਂ ਜਿਹੜੀਆਂ ਨੇ ਅੱਜ ਵੀ ਵਿਖਰੀਆਂ ਪਈਆਂ ਨੇ ਹਰਨਾਲ ਹਰਿਆਲ ਵਿੱਚ। ਜੀ ਨਾਜ਼ਰੀਨ, ਤੁਸੀਂ ਅਸਾਂ ਨਾਲ ਰਹਿਣਾ, ਸ਼ਾਇਦ ਸਾਹਿਬ ਅਸਾਂ ਕੀ ਕੁਝ ਹੋਰ ਵੀ ਜਗ੍ਹਾ ਤਕਾਸਨ, ਅਸਾਂ ਨਾਲ ਰਹੀਏ। ਖੂਬਸੂਰਤੀਆਂ ਜਿਹੜੀਆਂ ਨਾ, ਜਦੋਂ ਵੀ ਆਓ ਤੇ ਤੱਕਣੇ ਤੇ ਦਿਲ ਕਰਨਾ ਕਿ ਆਖਸੋ ਇਸਨੇ ਬਾਰੇ। ਮੈਂ ਕਹਾਂਗਾ ਜੀ, ਖਿੱਤਾ ਪਠਵਾਰ ਦੇ ਅੰਦਰ ਹਰ ਜਿਹੜਾ ਤਾਰੀਖੀ ਪਿੰਡ ਹੈ ਜਾਂ ਗ੍ਰਾਂ ਹੈ ਜਿਹੜਾ, ਉਸ ਦੇ ਨਾਲ ਨਾਲ ਬਣੀਆਂ ਹੋਈਆਂ ਪੁਰਾਣੀਆਂ ਜਿਹੜੀਆਂ ਬੰਨਾਂ ਨੇ ਉਹਨਾਂ ਦੀ ਇੱਕ ਆਪਣੀ ਇੰਪੋਰਟੈਂਸ ਹੈ। ਮੈਂ ਕਹਾਂਗਾ ਕਮਾਲ ਹੀ ਹੈ ਕਿ ਮੈਂ ਖਿੱਤਾ ਪਠਵਾਰ 'ਚ ਅਗਰ ਸਭ ਤੋਂ ਜ਼ਿਆਦਾ ਕਿਸੇ ਚੀਜ਼ ਤੋਂ ਮੁਤਾਸਰ ਹੋਇਆ ਤਾਂ ਫਸਟ ਪਾਣੀ ਦੀਆਂ ਬੰਨਾਂ ਔਰ ਦੂਸਰੀਆਂ ਤਾਰੀਖੀ ਬੋਰਡਾਂ ਜਿਹੜੀਆਂ ਨੇ। ਤਾਰੀਖੀ ਬੋਰਡਾਂ ਬਣਾਉਣ ਦਾ ਮਕਸਦ ਇਹ ਸੀ ਕਿ ਪਾਣੀ ਦਾ ਰੈਜ਼ਰਵਾਇਰ ਤਿਆਰ ਕਰਨਾ। ਇਹ ਉਹ ਲੋਕ ਜਿਹੜੇ ਲੋਕ ਇੱਥੋਂ ਚਲੇ ਗਏ ਨੇ, ਇਹਨਾਂ ਲੋਕਾਂ ਨੇ ਇਹ ਚੀਜ਼ਾਂ ਜਿਹੜੀਆਂ ਨੇ ਬਣਾ ਕੇ ਛੱਡ ਕੇ ਗਏ ਨੇ। ਵਾਟਰ ਰੈਜ਼ਰਵਾਇਰ ਜਿਹਨੇ ਮੈਂ ਅੱਜ ਵੀ ਦੇਖ ਕੇ, ਮੇਰੇ ਕੋਲ ਘੱਟੋ ਘੱਟ ਇਸ ਵੇਲੇ 50 ਤੋਂ 60 ਵਾਟਰ ਰੈਜ਼ਰਵਾਇਰਸ ਦਾ ਰਿਕਾਰਡ ਮੌਜੂਦ ਹੈ ਔਰ ਤਕਰੀਬਨ 100 ਬੈਨੀਅਨ ਟ੍ਰੀ ਜਿਹੜੇ ਬੋਰਡ ਦੇ ਦਰਖਤ ਨੇ, ਬਾਬਾ ਬੋਰਡ ਆਖਣਾ ਮੈਂ ਇਹਨਾਂ ਨੂੰ, ਇਹਨਾਂ ਬਾਬਾ ਬੋਰਡਾਂ ਦੀ ਮੇਰੇ ਕੋਲ ਤਾਰੀਖ ਮੌਜੂਦ ਹੈ। ਤਕਰੀਬਨ 100 ਪੌਦੇ ਹੈ ਔਰ ਜਿਹੜੀਆਂ ਨੇ 50-60 ਪਾਣੀ ਦੀਆਂ ਬੰਨਾਂ ਜਿਹੜੀਆਂ ਨੇ। ਮੈਨੂੰ ਅਸਲ ਵਿੱਚ ਇੱਕ ਗੱਲ ਹੈ ਕਿ ਤਾਰੀਖ ਦਾ ਇੱਕ ਜਨੂੰਨ ਹੁੰਦਾ ਬੰਦੇ ਨੂੰ, ਮਜਨੂੰਨ ਹੈ ਇਹਨਾਂ ਚੀਜ਼ਾਂ ਦਾ। ਮਜ਼ੀਦ ਵੀ ਸ਼ਾਇਦ ਸਭ ਤੱਕਿਆ ਜਾਈਏ ਤਾਂ ਅੱਗੇ ਤੱਕੀ ਰਿਹਾ ਬੋਰਡ ਨੇ ਦਰਖਤ ਜਿਹੜੇ ਨੇ ਖਿੱਤਾ ਪਠਵਾਰ ਨੇ ਬਹੁਤ ਸਾਰਿਆਂ ਇਲਾਕਿਆਂ 'ਚ ਤੱਕਣੇ ਕੀ ਮਿਲਣੇ ਨੇ, ਕਿਆ ਅਕਸੋ? ਜੀ ਮੈਂ ਕਹਿੰਦਾ ਵਾਂ ਕਿ ਇਹਨਾਂ ਬੋਰਡਾਂ ਦੇ ਨਾਲ ਜੁੜੀਆਂ ਹੋਈਆਂ ਲੋਕਾਂ ਦੀਆਂ ਲੱਖਾਂ ਯਾਦਾਂ ਨੇ। ਜਿਸ ਜਿਸ ਤਰੀਕੇ ਨਾਲ ਇਹ ਤੁਹਾਨੂੰ ਜੜ੍ਹਾਂ ਗਹਿਰੀਆਂ ਨਜ਼ਰ ਆਉਣੀਆਂ ਨਾ ਇਹਨਾਂ ਬੋਰਡਾਂ ਦੀਆਂ, ਇਸੇ ਤਰ੍ਹਾਂ ਹੀ ਲੋਕਾਂ ਦੀਆਂ ਜਿਹੜੀਆਂ ਯਾਦਾਂ ਨੇ ਇਸ ਧਰਤੀ ਦੇ ਨਾਲ ਜੁੜੀ ਦੀਆਂ ਨੇ, ਇਸ ਖਿੱਤਾ ਪਠਵਾਰ ਦੇ ਨਾਲ ਜੁੜੀ ਦੀਆਂ ਨੇ। ਜਿਹੜੇ ਲੋਕ ਇੱਥੋਂ ਗਏ ਨੇ, ਯਕੀਨ ਕਰੋ ਕਿ ਮੈਂ ਖੂਨ ਨੇ ਆਂਸੂ ਰੋਣਾ ਤੱਕਿਆ। ਮੈਂ ਕੈਲੀਫੋਰਨੀਆ ਗਿਆ, ਉੱਥੇ ਮੈਂ ਲੋਕਾਂ ਦੀ ਰੋਣਾ ਤੱਕਿਆ। ਮੈਂ ਉੱਥੇ ਨਿਊਯਾਰਕ ਗਿਆ, ਉੱਥੇ ਮੈਂ ਰੋਣਾ ਤੱਕਿਆ ਲੋਕਾਂ ਨੂੰ। ਮੈਂ ਯਕੀਨ ਕਰੋ ਸਟੋਕਟਨ, ਟਰਲਕ, ਸਿਆਟਲ, ਅਮੈਰੀਕਾ ਨੇ ਜਿਹੜੀ ਜਿਹੜੀ 12 ਸਟੇਟਾਂ 'ਚ ਗਿਆ ਵਾਂ, ਹਰ ਜਗ੍ਹਾ 'ਤੇ ਮੈਨੂੰ ਪਠਵਾਰੀ ਮਿਲੇ ਨੇ ਔਰ ਅੱਜ ਤੱਕ ਪਠਵਾਰੀ ਬੋਲਣੇ ਨੇ। ਇੱਕ ਬੰਦੇ ਨੇ ਮੈਨੂੰ ਦੱਸਿਆ ਕਿ ਸਾਡੀਆਂ ਜੜ੍ਹਾਂ ਜਿਹੜੀਆਂ ਨੇ ਜਦੋਂ ਤੁਸੀਂ ਬਾਬਾ ਬੋਰਡ ਨੇ ਦਰਖਤ ਜਿਹੜੇ ਨੇ ਤਕਾਉਣੇ ਹੋ ਨਾ, ਅਤੇ ਮਿਕੀ ਆਪਣੀਆਂ ਜੜ੍ਹਾਂ ਯਾਦ ਆ ਜਾਣੀਆਂ ਕਿ ਮੇਰੇ ਮਾਂ ਪਿਓ ਜਿਹੜੇ ਸਨ ਖਿੱਤਾ ਪਠਵਾਰ ਨਾਲ ਬਿਲੋਂਗ ਕਰਨੇ ਸਨ। ਤੁਸੀਂ ਜਦੋਂ ਥੋੜ੍ਹੀ ਥੋੜ੍ਹੀ ਪਠਵਾਰੀ ਨਾਲ ਬੋਲਣੇ ਹੋ ਨਾ ਤਾਂ ਸਾਨੂੰ ਬੜਾ ਅੱਛਾ ਲੱਗਦਾ। ਮੈਂ ਕਹਾਂਗਾ ਕਿ
ਜਿੰਨੀ ਤਵਾਰੀਖ ਪੁਰਾਣੀ ਹੈ ਅਸਾਂ ਨੇ ਪੋਠੋਹਾਰਨੀ ਉਤਨੀ ਹੀ ਪੁਰਾਣੀ ਜਿਹੜੀ ਹੈ ਇਹਨਾਂ ਬੋੜਾਂ ਦੀ ਪਹਿਚਾਣ ਹੈ। ਇਹ ਲਾਉਣ ਵਾਲਿਆਂ ਨੂੰ ਮੇਰਾ ਸੈਲੂਟ ਹੈ ਔਰ ਬਚਾਉਣ ਵਾਲਿਆਂ ਨੂੰ ਵੀ ਮੇਰਾ ਸੈਲੂਟ ਹੈ ਕਿ 47 ਤੋਂ ਬਾਅਦ 70 ਸਾਲ ਗੁਜ਼ਰ ਗਏ ਨੇ, ਅੱਜ ਵੀ ਆਪਣੀ ਓਰੀਜਨਲ ਹਾਲਤਾਂ ਦੇ ਵਿੱਚ ਇਹ ਚੀਜ਼ਾਂ ਖਲਤੀ ਦੀਆਂ ਨੇ। ਇਹ ਲੋਕਾਂ ਦੀ ਮਿਹਰਬਾਨੀ ਹੈ, ਲੇਕਿਨ ਮੈਂ ਕਹਾਂਗਾ ਕਿ ਥੋੜ੍ਹੀ ਜਿੰਨੀ ਅਦਮ ਜਿਹੜੀ ਹੈ ਤਵਜਗਵੀ ਹੈ ਕਿ ਲੋਕਾਂ ਦੀ ਕਿ ਇਹਨਾਂ ਨੂੰ ਥੋੜ੍ਹਾ ਮੇਨਟੇਨ ਹੋਰ ਹੋਵੇ, ਅਤੇ ਮੈਂ ਕਹਾਂਗਾ ਕਿ ਅਸਾਂ ਇਸ ਇੱਕ ਟੂਰਿਸਟ ਪੁਆਇੰਟ ਵੀ ਜਿਹੜੇ ਨੇ ਅੱਛੇ ਬਣਾ ਸਕਦੇ ਹਾਂ। ਫੁਕਦਾਨ ਹੀ ਸਿਰਫ ਇਹੀ ਹੈ ਕਿ ਖਿੱਤਾ ਪੋਠੋਹਾਰ ਦੇ ਅੰਦਰ ਜਿਹੜਾ ਟੂਰਿਜ਼ਮ ਹੈ ਬਹੁਤ ਘੱਟ ਹੈ, ਲੇਕਿਨ ਅਗਰ ਦੇਖਿਆ ਜਾਏ ਹਿੰਦੂ ਔਰ ਸਿੱਖ ਕਮਿਊਨਿਟੀ ਦਾ ਇਤਨਾ ਕੁਛ ਪੇਦਾ ਇੱਥੇ ਕਿ ਅਗਰ ਪਾਕਿਸਤਾਨ ਇਸਾਂ ਮੇਨਟੇਨ ਕਰੇ, ਗਵਰਨਮੈਂਟ ਆਫ ਪੰਜਾਬ ਆਰਕਿਓਲੋਜੀ ਡਿਪਾਰਟਮੈਂਟ ਮਿਲ ਕੇ ਕਿਸੇ ਤਾਰੀਖਦਾਨ ਦੇ ਨਾਲ ਇੱਥੇ ਕੰਮ ਕਰਨਾ ਸ਼ੁਰੂ ਕਰੇ, ਤਾਂ ਨੋ ਡਾਊਟ ਜਿਸ ਤਰ੍ਹਾਂ ਕਟਾਸ ਰਾਜ ਆਬਾਦ ਹੋਏਦਾ, ਜਿਸ ਤਰ੍ਹਾਂ ਰੋਹਤਾਸ ਆਬਾਦ ਹੋਏਦਾ, ਇਸ ਤਰ੍ਹਾਂ ਬਹੁਤ ਜ਼ਿਆਦਾ ਸਾਰੀਆਂ ਜਗ੍ਹਾ ਜਿਹੜੀਆਂ ਨੇ ਉਹਨਾਂ ਨੂੰ ਆਬਾਦ ਕੀਤਾ ਜਾ ਸਕਦਾ ਔਰ ਟੂਰਿਜ਼ਮ ਨੂੰ ਜ਼ਿਆਦਾ ਤੋਂ ਜ਼ਿਆਦਾ ਡਿਵੈਲਪ ਕੀਤਾ ਜਾ ਸਕਦਾ ਖਿੱਤਾ ਪੋਠੋਹਾਰ ਨੇ ਅੰਦਰ। ਜੀ ਨਾਜ਼ਰੀਨ, ਤੁਸੀਂ ਤੱਕੀ ਸਕਦੇ ਹੋ ਕਿ ਖਿੱਤਾ ਪੋਠੋਹਾਰਨੀ ਬੜੀ ਸੋਹਣਾ ਇਲਾਕਾ ਦੱਸਾਂ ਕਿ ਅਸਾਂ ਅੱਜ ਤਕਾਇਆ ਔਰ ਚੱਲੀ ਚੱਲੀ ਕੇ ਅਸਾਂ ਥੱਕੀ ਗਏ ਸਾਂ, ਬੋਲਣਾ ਬੜਾ ਚੰਗਾ ਜਿਹਾ ਦਰਖਤ ਠੰਡੀ ਛਾਂ ਸੀ, ਅਸਾਂ ਇੱਥੇ ਬਹਿ ਗਏ ਹਾਂ, ਸ਼ਾਇਦ ਸਾਹਿਬ ਅਸਾਂ ਨਾਲ ਮੌਜੂਦ ਰਹਿਣ। ਸ਼ਾਇਦ ਸਾਹਿਬ, ਤੁਸਾਂ ਨਾਲ ਸ਼ੁਕਰੀਆ ਅਦਾ ਕਰ ਸਾਂ ਕਿ ਤੁਸਾਂ ਅੱਜ ਸਾਡੇ ਪ੍ਰੋਗਰਾਮ ਨਾਲ ਹਿੱਸਾ ਬਣੇ ਔਰ ਬੜੀ ਅਹਿਮ ਮਾਲੂਮਾਤ ਹੈ ਜਿਹੜੀ ਅਸਾਂ ਨੇ ਨਾਜ਼ਰੀਨ ਤੱਕ ਅੱਜ ਪਹੁੰਚੀ ਹੈ। ਜੀ ਮੈਂ ਕਹਾਂਗਾ ਮੈਮ ਕਿ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ ਕਿ ਅਸਾਂ ਕੋਈ ਨਵੀਂ ਚੀਜ਼ ਜਿਹੜੀ ਹੈ ਖਿੱਤਾ ਪੋਠੋਹਾਰਨੇ ਵਾਲੇ ਨਾਲ ਔਰ ਨੌਰਥ ਵੈਸਟ ਪੰਜਾਬ ਦੇ ਵਾਲੇ ਨਾਲ, ਇਹ ਜਿਹੜੀ ਪੱਟੀ ਹੈ ਜਿਸਾਂ ਇਗਨੋਰ ਕੀਤਾ ਜੁਲਦਾ, ਉਸ ਦੇ ਮੁਤਲਕ ਅਸਾਂ ਜਿਹੜਾ ਕੁਝ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਘਿਣ ਕੇ ਆਈਏ ਔਰ ਲੋਕਾਂ ਨੂੰ ਜਿਹੜਾ ਨਾ ਇੱਥੇ ਦਿਖਾਈਏ। ਲੇਕਿਨ ਫਿਰ ਮੈਂ ਕਹਾਂਗਾ ਕਿ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਇਹਨਾਂ ਚੀਜ਼ਾਂ ਨੂੰ ਐਕਸਪਲੋਰ ਕਰਨ ਦੀ, ਇਹਨਾਂ ਨੂੰ ਮੇਨਟੇਨ ਕਰਨ ਦੀ, ਤਾਂ ਕਿ ਅਸੀਂ ਇੰਟਰਨੈਸ਼ਨਲ ਟੂਰਿਸਟ ਨੂੰ ਜਿਹੜਾ ਅਟਰੈਕਟ ਕਰ ਸਕੀਏ ਔਰ ਆਪਣੀ ਜਿਹੜੀ ਕਹਾਂਗੇ ਕਿ PTDCB ਜਿਹੜੀ ਹੈ ਪੰਜਾਬ ਟੂਰ ਡਿਵੈਲਪਮੈਂਟ ਕਾਰਪੋਰੇਸ਼ਨ ਹੈ, ਉਹਨਾਂ ਨਾਲ ਤਾਵਨ ਵਧਾਈਏ ਔਰ ਇਹਨਾਂ ਚੀਜ਼ਾਂ ਨੂੰ ਦੁਨੀਆ ਨਾਲ ਆਸ਼ਕਾਰ ਕਰੀਏ ਔਰ ਉਹਨਾਂ ਨੂੰ ਅਸੀਂ ਤਕਾਈਏ ਕਿ ਅਸਾਂ ਕੋਲ ਅੱਜ ਵੀ ਤਾਰੀਖ ਨੇ ਇਤਨੇ ਪੰਨੇ ਪਏਦੇ ਨੇ। ਅਗਰ ਫਰੋਲਣਾ ਸ਼ੁਰੂ ਕਰੀਏ ਤਾਂ ਮੇਰਾ ਖਿਆਲ ਹੈ ਕਿ ਕੋਈ ਬੰਦਾ ਅਗਰ ਆਵੇ ਖਾਲੀ ਖਿੱਤਾ ਪੋਠੋਹਾਰ ਨੂੰ ਦੇਖਣਾ ਚਾਹੇ ਤਾਂ ਉਸਾਂ 6 ਮਹੀਨੇ ਲੱਗ ਜੁਲਣ ਔਰ ਉਹ ਖਿੱਤਾ ਪੋਠੋਹਾਰ ਨਾ ਦੇਖ ਸਕੇ। ਬਹੁਤ ਸ਼ੁਕਰੀਆ, 6 ਮਹੀਨੇ ਬਹੁਤ ਘੱਟ ਟਾਈਮ ਹੈ, ਅਗਰ ਅਸਾਂ ਇੱਕ ਛੋਟਾ ਜਿਹਾ ਇਲਾਕਾ ਇਤਨਾ ਟਾਈਮ ਲੰਘੀ ਗਿਆ, ਪੂਰੀ ਦਿਹਾੜ ਲੱਗੀ ਗਈ ਹੈ, ਤਾਂ ਮੈਂ ਹਾਲੇ 6 ਮਹੀਨੇ ਖਿੱਤਾ ਪੋਠੋਹਾਰ ਕੀ ਤੱਕਣੇ ਔਰ ਉਸਨੀ ਖੂਬਸੂਰਤੀ ਤੋਂ ਲੁਤਫ ਅੰਦੋਜ਼ ਹੋਣ ਵਾਸਤੇ ਬਹੁਤ ਹੀ ਘੱਟ ਹੈ। ਨਾਜ਼ਰੀਨ, ਬਿਲਕੁਲ ਨਾ ਸਿਰਫ ਖਿੱਤਾ ਪੋਠੋਹਾਰ ਨਹੀਂ ਬਲਕਿ ਮੁਲਕ ਪਾਕਿਸਤਾਨ ਦੀ ਗੱਲ ਕਰੀਏ ਨਾ, ਅਤੇ ਅਸਾਂ ਦੀ ਮੌਜੂਦਾ ਹਕੂਮਤ ਔਰ ਜਿਹੜੇ ਮੁਤਲਕਾ ਨੁਮਾਇੰਦਗਾਨ ਹਨ ਇਸ ਉੱਪਰ ਤਵੱਜੋ ਦਿਓਨ, ਅਤੇ ਮੇਰੇ ਖਿਆਲ ਵਿੱਚ ਵਾਕਈ ਪਾਕਿਸਤਾਨ ਨੇ ਖਿੱਤਾ ਪੋਠੋਹਾਰ ਕੀ ਬਹੁਤ ਚੰਗਾ ਬਣਾਇਆ ਜਾ ਸਕਣਾ। ਲੇਕਿਨ ਅਸਾਂ ਇਨਫਰਾਦੀ ਤੌਰ ਉੱਪਰ ਵੀ ਅਗਰ ਕੋਸ਼ਿਸ਼ ਕਰੀਏ, ਇਹ ਨਾ ਸਿਰਫ ਕਿ ਹਕੂਮਤ ਉੱਪਰ ਸੱਟੀ ਛੁੜੀ ਹੈ ਜਾਂ ਜਿਹੜੇ ਇੱਥੇ ਨੇ ਨੁਮਾਇੰਦੇ ਨੇ ਉਹਨਾਂ ਉੱਪਰ ਇਹ ਗੱਲ ਸੱਟੀ ਛੁੜੀ ਹੈ, ਤਾਂ ਅਸਾਂ ਆਖੀਏ ਕਿ ਸਾਰੇ ਕੰਮ ਠੀਕ ਹੋਈ ਜਾ ਸਨ, ਪਾਕਿਸਤਾਨ ਤਰੱਕੀ ਵੀ ਕਰੀ ਜਾ ਸੀ, ਪਾਕਿਸਤਾਨ ਖੂਬਸੂਰਤ ਮੁਲਕ ਵੀ ਬਣੀ ਜਾ ਸੀ, ਇਹ ਨਹੀਂ ਹੋ ਸਕਣਾ। ਹਰ ਫਰਦ ਇਨਫਰਾਦੀ ਤੌਰ ਉੱਪਰ ਆਪਣਾ ਕਿਰਦਾਰ ਅਦਾ ਕਰ ਸੀ, ਅਤੇ ਮੁਲਕ ਪਾਕਿਸਤਾਨ ਯਕੀਨਨ ਤਰੱਕੀ ਕਰੀ ਸਕਸੀ। ਇਸੇ ਨਾਲ ਆਪਣੀ ਹੋਸਟ ਮਹਿਵਿਸ਼ ਨਜ਼ੀਰ ਕੀ ਦਿਓ ਇਜਾਜ਼ਤ, ਅੱਲਾ ਹਾਫਿਜ਼।